पंजाब में गेहूं की फसल लगभग पककर तैयार होने को है, लेकिन पिछले 2 दिनों से कुदरत की क्रोपी किसानों के सिर पर मंडरा रही है। 2 दिनों से हो रही बारिश और तेज हवाओं ने जहां खेतों में खड़ी फसलों को गिरा दिया है, वहीं किसानों की चिंताएं भी बढ़ा दी हैं, जिसको लेकर आज हमारे चैनल द्वारा मुगा के नज़दीकी कुछ गाँवों में किसानों से बात की गई। तो उन्होंने कहा कि 2 दिन से लगातार बारिश हो रही है, उससे फसलों को काफ़ी नुकसान हुआ है। इससे जहां गेहूं का दाना खराब होगा, वहीं से झाड़ में भी कमी आएगी। उन्होंने कहा, बीती रात जो तेज़ हवाएं चली हैं, उससे खेतों में खड़ी फसलें गिर गई हैं। ब्यूरो रिपोर्ट, मुगा। ਕੀ ਨਾਮ ਹੈ ਜੀ ਤੁਹਾਡਾ? मेरा नाम लखवीर सिंह है जी। ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਜੀ? दुन्ने के पिंड तो जी। ਆ ਵੀਰ ਜੀ, ਕੱਲ ਦੀ ਬਾਰਿਸ਼ ਹੋ ਰਹੀ ਹੈ, ਇਹ ਫਸਲ ਨੂੰ ਕਿੰਨਾ ਕੁ ਨੁਕਸਾਨ ਦੇ ਰਹੀ ਹੈ ਜੀ? ਇਹ ਜੀ ਬਹੁਤ ਜ਼ਿਆਦਾ ਗੜਿਆਂ ਨਾਲ ਡਿੱਗਣ ਕਰਕੇ ਨੁਕਸਾਨ ਫਸਲ ਦਾ ਬਹੁਤ ਜ਼ਿਆਦਾ ਹੋ ਰਿਹਾ ਜੀ। ਝਾੜ 'ਚ ਬਹੁਤ ਕਮੀ ਆਊਗੀ ਜੀ, ਇਹਦੇ ਵਿੱਚ ਬਹੁਤ ਜ਼ਿਮੀਂਦਾਰਾਂ ਦਾ ਨੁਕਸਾਨ ਹੋਊਗਾ ਜੀ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਕਰਮਜੀਤ ਸਿੰਘ ਹੈ ਜੀ। ਕਿੱਥੋਂ ਦੇ ਰਹਿਣ ਵਾਲੇ ਹੋ ਜੀ? ਦੋਨੇ ਕਹਿੰਦੇ ਜੀ। ਆ ਵੀਰ ਜੀ, ਜਿਹੜੀ ਕੱਲ ਦੀ ਬਾਰਿਸ਼ ਹੋ ਰਹੀ ਹੈ, ਇਹ ਹਾਂਜੀ। ਫਸਲ ਨੂੰ ਕਿੰਨਾ ਕੁ ਨੁਕਸਾਨ ਕਰ ਰਹੀ ਹੈ? ਇਹ ਜਿਹਦੇ ਨੁਕਸਾਨ ਵੀ ਹੈ ਜੀ ਤੇ ਫਾਇਦਾ ਵੀ ਹੈ। ਜਿਹੜਾ ਪਾਣੀ ਲੱਗਿਆ ਜੀ ਇਹਦੇ ਵਿੱਚ, ਉਹਦੇ ਵਿੱਚ ਜਿਹੜੀ ਕਣਕ ਡਿੱਗ ਪਈ, ਉਹਦੇ ਵਿੱਚ ਇਹ ਦਾਣਾ ਨਹੀਂ ਪੈਣਾ ਜੀ, ਉਹ ਬੇਕਾਰ ਹੋ ਜਾਣੀ ਹੈ ਜੀ, ਸਾਰੀ ਡਿੱਗ ਪਈ ਆ। ਜਿਵੇਂ ਹੁਣ ਜੇ ਕੱਲ ਤੱਕ ਨਾ ਵੀ ਹਟਿਆ, ਇਹ ਸਾਰੀ ਵਹਿ ਜਾਣੀ ਆ ਜੀ। ਤੇ ਬਰੀਕ ਦਾਣਾ ਤਾਂ ਹਜੇ ਬਣਿਆ ਨਹੀਂ ਗਾ ਜੀ। ਜਿਹੜਾ ਦਾਣਾ ਬਣਿਆ ਹੋਊਗਾ ਉਹ ਸੁੱਕ ਜਾਣਾ ਵਿੱਚ ਹੀ ਜੀ। ਨੁਕਸਾਨ ਬਹੁਤ ਜ਼ਿਆਦਾ ਆ ਜੀ ਇਹਦਾ। ਜੇ ਨੁਕਸਾਨ ਜ਼ਿਆਦਾ ਹੋ ਗਿਆ, ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ? ਫਿਰ ਮੰਗ ਤਾਂ ਸਰਕਾਰ ਤੋਂ ਇਹਦਾ ਮੁਆਵਜ਼ਾ ਭਰਿਆ ਜਾਵੇ ਜੀ। ਜਿਹੜਾ ਨੁਕਸਾਨ ਹੋਊਗਾ ਜ਼ਿਮੀਂਦਾਰ ਨੂੰ ਦਿੱਤਾ ਜਾਵੇ ਜੀ। ਇਹ ਜਿਹੜਾ ਨੁਕਸਾਨ ਹੈਗਾ ਜੀ, ਇਹ ਜ਼ਿਮੀਂਦਾਰ ਤਾਂ ਅੱਗੇ ਹੀ ਕਰਜ਼ਿਆਂ ਦੇ ਥੱਲੇ ਦਬਿਆ ਹੋਇਆ ਜੀ। ਕੀ ਨਾਮ ਹੈ ਜੀ ਤੁਹਾਡਾ? ਗੁਰਤੇਜ ਸਿੰਘ ਮੇਰਾ ਨਾਮ ਹੈ ਜੀ। ਕਿੱਥੋਂ ਦੇ ਰਹਿਣ ਵਾਲੇ ਹੋ ਜੀ? ਦੁੰਨੇ ਕੇ ਪਿੰਡ ਦਾ ਹੀ ਰਹਿਣ ਵਾਲਾ ਹਾਂ ਜੀ ਮੈਂ। ਆ ਵੀਰ ਜੀ, ਕੱਲ ਦਾ ਜਿਹੜਾ ਮੀਂਹ ਪੈ ਰਿਹਾ ਹੈ, ਫਸਲ ਨੂੰ ਕਿੰਨਾ ਕੁ ਨੁਕਸਾਨ ਦੇ ਰਿਹਾ? ਬਹੁਤ ਜ਼ਿਆਦਾ ਨੁਕਸਾਨ ਆ ਜੀ। ਗੜੇਮਾਰੀ ਹੋ ਰਹੀ ਆ, ਲਗਾਤਾਰ ਬਾਰਿਸ਼ ਹੋ ਰਹੀ ਆ, ਬੇਮੌਸਮਾ ਜਿਹੜਾ ਬਾਰਿਸ਼ ਹੋ ਰਹੀ ਆ, ਬਹੁਤ ਇਹਦਾ ਜ਼ਿਆਦਾ ਨੁਕਸਾਨ ਆ। ਕਿਉਂਕਿ ਆਲਰੇਡੀ ਪਾਣੀ ਲੱਗਾ ਹੋਇਆ ਸੀ ਥੋੜਾ ਬਹੁਤਾ ਫਸਲਾਂ ਨੂੰ, ਪਰ ਹੁਣ ਆ ਜਿਹੜਾ ਮੀਂਹ ਆ, ਇਹਨੇ ਬਹੁਤ ਜ਼ਿਆਦਾ ਖਰਾਬ ਕਰ ਦੇਣਾ ਫਸਲ ਨੂੰ ਜੀ। ਮਤਲਬ ਕੁੱਲ ਮਿਲਾ ਕੇ ਬਹੁਤ ਜ਼ਿਆਦਾ ਨੁਕਸਾਨ ਆ ਜੀ ਫਸਲ ਦਾ। ਝਾੜ ਨੂੰ ਤਾਂ ਕਿੰਨਾ ਕੁ ਫਰਕ ਪੈ ਬਹੁਤ ਜ਼ਿਆਦਾ ਫਰਕ ਪਊਗਾ ਜੀ। ਹੁਣ ਜਿਵੇਂ ਦੋਧਾ ਬਣਿਆ ਹੋਇਆ ਸੀਗਾ ਜੀ, ਹੁਣ ਜਮਾਂ ਹੀ ਪਾਣੀ ਦੀ ਲੋੜ ਹੈ ਨਹੀਂ ਸੀ। ਮਾੜਾ ਮੋਟਾ ਪਾਣੀ ਲੱਗਾ ਸੀਗਾ ਜਿੰਨਾ ਕੁ ਜ਼ਰੂਰਤ ਸੀਗੀ, ਪਰ ਆ ਕੱਲ੍ਹ ਦੀ ਜਿਹੜੀ ਬਾਰਿਸ਼ ਇੰਨੀ ਜ਼ਿਆਦਾ ਹੋ ਰਹੀ ਆ, ਵਿੱਚ ਦੀ ਗੜੇਮਾਰੀ ਹੋ ਰਹੀ ਆ, ਇਹ ਬਹੁਤ ਜ਼ਿਆਦਾ ਨੁਕਸਾਨ ਕਰੂਗੀ ਜੀ ਫਸਲ ਦਾ।